जी मैं गुरमुखी दा बेटा मैनू तोर देने अखर मां खेलने नू दिते बड़ी लोर देने अखर नचदा उस मोर देने अखर आथोनू खेलने नू मिल गए किसे होर देने अखर पूरा 500 इस वेले हो चुका है वा इस तो बाद होर किसी को ऐड नहीं हो होना ते बाकी सारे फेसबुक ते देख लेंगे पूरे 500 बंदे इस वेले हो चुके हैं। बहुत बहुत शुक्रिया सर। जग पंजाबी सभा दे चेयरमैन सरदार अजायब सिंह चट्ठा जी, मैं आज दे इस वेबिनार ते आप जी नूं जिहड़ा साडा अज दा विषय है विद्या दी महत्ता बारे उस उत्ते आप जी नूं जी आया आखदी हां अते नाल ही साडे नाल वक्ख वक्ख कॉलेजां यूनिवर्सिटियां दे स्कूलां दे प्रिंसीपल टीचर साहिबान विद्यार्थी जुड़े हन उन्हां सब नूं मैं जी आया आखदी हां। वेलकम स्पीच लई मैं सरदार दलबीर सिंह कठूरिया जी नूं जिहड़े साडे प्रेजिडेंट ने जगत पंजाबी सभा दे उन्हां नूं बेनती करदी हाँ कि वह अपने अज दे वैबीनार विच शामिल होए सारे प्रिंसीपलां नूं अध्यापक साहिबान साडे मुख मेहमान साडे विशेष मेहमानां नूं अते विद्यार्थियों नूं निघा जी आया कहन। बहुत ही सत्कारत सरदार दलबीर सिंह कठूरिया जी, विद्यार्थी दलवीर सिंह कठूरिया प्रधान जगत पंजाबी सभा मेरे वालों ते साडी सारी ही टीम वालों सब तो पहला सारे ही भैन भरा विद्यार्थी मुख मेहमान जिहड़े जुड़ बैठे आ सारिआं नूं प्यार भरी सत श्री अकाल ते नवें साल दीआं बहुत बहुत मुबारकां। अज आपां बहुत ही एक महत्वपूर्ण विषय बारे जानकारी हासिल करनी है सारिआं कोलों ही और मैं यही उम्मीद करदा हाँ कि सारे ही बड़े प्रेम ते प्यार नाल वैबिनार जुड़े रहणगे इस जानकारी तो बहुत ही जिहड़ी महत्वपूर्ण जानकारी है इसका फायदा उठाउणगे ते मैं हुण तुहानूं भैण जी कहांगा कि तुसीं इसनूं अगे चलदा करो। बहुत बहुत शुक्रिया सर। थैंक यू सर, थैंक यू सो मच। मैं बेनती करदी हाँ साडे चेयरमैन जगत पंजाबी सभा दे सरदार अजायब सिंह चट्ठा जी नूं कि ओह रस्मी तौर उत्ते जिहड़ा प्रोग्राम है उसके आगाज बारे बोलन। जगत पंजाबी सभा वालों एक पंजाबियों नूं सेध देण दे लई असीं एक प्रोग्राम शुरू किया। असीं एक साल दे विच पंजाबियों नूं पंजाबी भाषा बारे दस गुरु साहिबान बारे पंजाब की जानकारी बारे नैतिकता ते वातावरण बारे दस सकीए। इस साढ़े एक साल दे मुहिम दे विच साढ़े बहुत सारे प्रिंसीपल साहिबान साडा साथ दे रहे गया ते उना दे नाल नाल असी श्रोमणी गुरद्वारा प्रबंधक कमेटी उना तक भी बेनती कीती सीगी अप्रोच कीती हैगी आ ते उहदे लई साडे थियाड़ा साहब साडे इंचार्ज हैगे आ उह अज सार हरजिंदर सिंह जी धामी साहब नूं उहनां ने बेनती कीती सी उह भी आलरेडी साडे इस प्रोग्राम विच शामिल हो चुके हैगे आ ते मैं बेनती करूंगा मीता जी उहनां नूं भी अनम्यूट कर देण जां थियाड़ा साहब नूं अनम्यूट कर देण उह नाल इंट्रोड्यूस कर देणगे। ते साडा जिहड़ा पर्पज हैगा वा चीफ खालसा दीवान पंजाब भाषा विभाग पंजाब ते बड़ू साहब ये पंज सारियां इंस्टीट्यूट जिहड़ियां हैगियां वा ये बहुत वड्डा एजुकेशन दे काम दे विच बहुत वड्डे काम कर रहे हैगे आ। असी इन्हां नूं इसे करके जोड़िया असी घट्टो घट्ट हरेक पंजाबी नूं दस गुरु साहिबान दे नां तां आउंदे होण कोई मनण नूं तैयार नहीं गा मैनूं नहीं आउंदे पर जदों टीवी दे मूहरे असी देखदे हैगे आ जदों साडे टीचर साहिबान नूं ते कुछ गुरद्वारे ग्रंथी साहिबान नूं जो दस गुरु साहिबान दे नां नहीं आउंदे ते उस करके असीं चाहुंदे आ वी इह नहीं कि उहनां नूं कदे नहीं आउंदे सीगे उहनां नूं कदे उड़ाड़ा नहीं आउंदा सीगा
पर कुछ चर वेसड़े रहन दे नाल यह नुकसान हुंदा। मेरा 6 साल का पोता जिहड़ा दसां गुरु साहिबान दे नां चौर साहिबजादियां दे नां पंज प्यारां दे नां सारयां दे ही उह दसदा 6 साल तों, ते मैनूं 3-4 महीने मैं आउट ऑफ टच हो गया। तो मैं हुण दुबारा पुछिया ते उह वी अड़न लग पिया। ये उस तरह ही आ भी जिवें असीं घर की सफाई करते हैगे आ, इहदी वी असीं एक वारी सफाई कर दित्ती हैगी आ, सानूं लगातार करनी चाहीदी हैगी आ। उहदे लई एस जी पी दे प्रधान साहब आया, उहनां नूं मैं कहूंगा भी उह 3 महीने बाद इन्हां सारयां दा एक निक्का जिहा एग्जाम लै लिया करिए। ते आम बंदा जिहड़ा हैगा कई वारी साडी गल नहीं मनदा, ते जदों एक वकील साहिबान हो जदों दलील की गल की जाए तो वह मन जाते होंगे है। इस करके मैं अज के प्रोग्राम वड्डियां वड्डियां शख्सियतां नूं आउण लई उन्हां दा मैं धन्नवाद भी करता है। तो मैं चाहूँगा कि असी अज बड़े किस्मत वाले हैगे हाँ, साढ़े कोल 4 बहुत वड्डियां जथेबंदियां एस जी पी सी श्रोमणी गुरद्वारा प्रबंधक कमेटी चीफ खालसा दवान बड़ू साहब ते भाषा विभाग पंजाब, ये 4 ही संस्थावां जिहड़ियां हैगियां असी पंजाबीयत दे भले दे लई भाषा दे लई कुछ करना चाहुंदे हां। तुहाडा बहुत बहुत धन्नवाद। बहुत बहुत शुक्रिया सर। साडे विचकार साडे अज दे मुख मेहमान एडवोकेट सरदार हरजिंदर सिंह धामी जी, प्रधान श्रोमणी गुरद्वारा प्रबंधक कमेटी अमृतसर, सिरमौर संस्था है साडी इह। मैं बेनती करदी हाँ सरदार सरदूल सिंह थियाड़ा जी नूं कि उह अज दे मुख मेहमान जी नूं इंट्रोड्यूस करन। सरदार सरदूल सिंह थियाड़ा जी सीनियर वाइस प्रेजिडेंट जगत पंजाबी सभा कैनेडा। ਸਾਨੂੰ ਇੱਕ ਹੋਰ ਬਹੁਤ ਵੱਡਾ ਮਾਣ ਹੈ ਕਿ ਪਹਿਲੀ ਵਾਰੀ ਐਡਵੋਕੇਟ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਹਨ, ਜਿਹਨਾਂ ਦੇ ਜੀਵਨ ਤੋਂ ਮੈਂ ਖਾਸ ਤੌਰ 'ਤੇ ਬੜੀ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਬੜੇ ਗੁਰਸਿੱਖ ਹਨ, ਤਨੋ ਮਨੋ ਧਨੋ ਸਿੱਖੀ ਦੀ ਸੇਵਾ ਕਰਦੇ ਹਨ। ਸਾਨੂੰ ਇੱਕ ਬੇਦਾਗ ਲੀਡਰ ਮਿਲੇ ਹਨ, ਅਸੀਂ ਇਹਨਾਂ ਦਾ ਲਾਹਾ ਲੈਣਾ ਹੈ। ਅਤੇ ਮੈਂ ਹੁਣ ਧਾਮੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਾਨੂੰ ਚੰਦ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਸੁਣਨ ਦਾ ਮੌਕਾ ਦੇਣ। ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਹਿਲਾਂ ਬਹੁਤ ਖੁਸ਼ੀ ਇਸ ਗੱਲ ਦੀ, ਮਾਣ ਤੇ ਫਕਰ ਮਹਿਸੂਸ ਹੋ ਰਿਹਾ ਕਿ ਤੁਸੀਂ ਜਿਹੜਾ ਇਹ ਟੌਪਿਕ ਮੌਜੂਦਾ ਸਮੇਂ ਦੇ ਵਿੱਚ ਚੁਣਿਆ, ਇਹ ਅਤਿਅੰਤ ਜ਼ਰੂਰੀ ਆ ਸਾਡੇ ਸਾਰਿਆਂ ਦੇ ਲਈ। ਕਿਉਂਕਿ ਸਿਆਣੇ ਕਹਿੰਦੇ ਆ ਜਿਸਲੇ ਕਿਸੇ ਕੌਮ ਦਾ ਅੱਗਾ ਖਤਮ ਕਰਨਾ ਹੋਵੇ ਤੇ ਉਹਦਾ ਪਹਿਲਾਂ ਪਿਛੋਕੜ ਜਿਹੜਾ ਉਹਦਾ ਇਤਿਹਾਸ ਆ ਉਹ ਇਤਿਹਾਸ ਨੂੰ ਮਿਟਾਉਣਾ ਪੈਂਦਾ। ਤੇ ਸਾਡਾ ਇਤਿਹਾਸ ਬੜਾ ਪ੍ਰਫੁੱਲਤ ਆ, ਪਰ ਉਹਦੇ ਵਿੱਚ ਵੀ ਸਰਕਾਰੀ ਪੱਧਰ ਤੇ ਅੱਜ ਬੜੇ ਯਤਨ ਕੀਤੇ ਜਾ ਰਹੇ ਆ ਕਿ ਉਹਨੂੰ ਕਿਸੇ ਨਾ ਕਿਸੇ ਢੰਗ ਨਾਲ ਕੋਝਾ ਕੀਤਾ ਜਾਵੇ। ਤੇ ਜਿਹੜੇ ਕੋਝਾ ਹੁੰਦਾ ਤੇ ਫਿਰ ਉਹਦੇ ਨਾਲ ਜਿਹੜਾ ਅਗਾਂਹ ਵਾਲਾ ਸਮਾਂ ਆ ਉਹਦੇ ਵਿੱਚ ਵੀ ਫਿਰ ਸਾਨੂੰ ਉਲਝਣਾ ਪੈ ਜਾਂਦੀਆਂ। ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇਹ ਬਹੁਤ ਵਧੀਆ ਸ਼ੀਰਸ਼ਕ ਚੁਣਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਅਸੀਂ ਪਿਛਲੇ 9 ਮਹੀਨੇ ਤੋਂ ਲਗਾਤਾਰ ਖਾਸ ਕਰਕੇ ਬਾਰਡਰ ਏਰੀਏ ਦੇ ਵਿੱਚ, ਉਦਾਂ ਤਾਂ ਸਾਰੇ ਗੁਰਦੁਆਰਾ ਸਕੂਲ ਸਾਹਿਬਾਨਾਂ ਦੇ ਵਿੱਚ, ਅਸੀਂ ਸਾਰਿਆਂ ਸਕੂਲਾਂ ਦੇ ਵਿੱਚ ਇਹ ਬੱਚਿਆਂ ਲਈ ਵਿਸ਼ੇਸ਼ ਤੌਰ ਤੇ ਐਤਕੀ ਇਹ ਸ਼ੁਰੂ ਕੀਤਾ। ਪਰ ਬਾਰਡਰ ਏਰੀਆ ਦੇ ਵਿੱਚ ਅਸੀਂ ਐਤਕੀ ਯਤਨ ਕੀਤਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਜਾਵੇ, ਜਿੱਥੇ ਸਾਡੇ ਵੱਖ ਵੱਖ ਸਮਿਆਂ ਵੇਲੇ ਸਮੈਸਟਰਲੀ ਸਾਲ 'ਚ 2 ਵਾਰ ਅਸੀਂ ਇਹ ਧਾਰਮਿਕ ਜਿਹੜੀਆਂ ਪ੍ਰੀਖਿਆਵਾਂ ਕਰਾਉਂਦੇ ਹਾਂ। ਫਿਰ ਜਿਹੜੇ ਉਹਨਾਂ ਦੇ ਵਿੱਚੋਂ ਬੱਚੇ ਅੱਵਲ ਨਿਕਲਦੇ ਆ, ਫਸਟ ਸੈਕੰਡ ਥਰਡ ਆਉਂਦੇ ਆ, ਉਹਨਾਂ ਨੂੰ ਫਿਰ ਬਕਾਇਦਾ ਅਸੀਂ ਮੌਂਟਰੀਅਲ ਤੌਰ ਦੇ ਉੱਤੇ ਉਹਨਾਂ ਦਾ ਸਨਮਾਨ ਵੀ ਕਰਦੇ ਹਾਂ। ਸੋ ਗੁਰੂ ਕਿਰਪਾ ਕਰੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਕੌਮ ਦੀ ਸੰਸਥਾ ਆ, ਸਾਡੇ ਕੋਲ ਲਗਭਗ ਸਾਰੇ 107-108 ਇੰਸਟੀਟਿਊਸ਼ਨ ਸਾਡੀਆਂ ਚੱਲਦੀਆਂ ਸਾਰੀਆਂ, ਅਤੇ ਉਹਨਾਂ ਦੇ ਵਿੱਚ 2 ਸਾਡੇ ਕੋਲ ਯੂਨੀਵਰਸਿਟੀਆਂ ਵੀ, ਇੱਕ ਮੈਡੀਕਲ ਕਾਲਜ ਚੱਲਦਾ, ਇੱਕ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਚੱਲਦੀ ਆ, ਇਤਿਹਾਸਿਕ ਡਿਗਰੀ ਕਾਲਜ 32-33 ਆ, ਅਤੇ ਐਵੇਂ ਸਾਡੇ ਕੋਲ ਸਕੂਲ ਆ, ਕੋਈ CBSE ਪੈਟਰਨ 'ਤੇ ਆ, ਕੋਈ ਸਾਡੇ PSEB ਦੇ ਪੈਟਰਨ 'ਤੇ ਚੱਲਦੇ ਆ। ਸੋ ਤੁਸੀਂ ਵਿਦੇਸ਼ੀ ਜਿਹੜੇ ਆ, ਮੈਂ ਸਮਝਦਾ ਵੱਧ ਯੋਗਦਾਨ ਪਾ ਸਕਦੇ ਹਾਂ, ਉਸ ਯੋਗਦਾਨ ਦੇ ਵਿੱਚ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੀ ਇਹ ਚਾਹਣਾ ਵੀ ਆ ਵੀ ਪੰਜਾਬੀ ਪ੍ਰਫੁੱਲਿਤ ਹੋਵੇ, ਅਤੇ ਅੱਜ ਮੈਨੂੰ ਖੁਸ਼ੀ ਵੀ ਆ ਕਿ ਪੰਜਾਬੀ ਕਲਚਰ ਵੀ ਪ੍ਰਮੋਟ ਹੋ ਰਿਹਾ, ਪੰਜਾਬੀ ਵੀ ਪ੍ਰਮੋਟ ਹੋ ਰਹੀ ਆ, ਜਿਹੜੀ ਸਾਡੇ ਲੰਮੇ ਸਮੇਂ ਤੋਂ ਇੱਕ ਡੰਮੀ ਜਿਹਾ ਕਰੈਕਟਰ ਦਿੱਤੇ ਜਾਂਦੇ ਸੀ, ਚਾਹੇ ਉਹ ਆਰਟਿਸਟ ਹੁੰਦੇ ਸੀ, ਚਾਹੇ ਕਿਸੇ ਹੋਰ ਪੱਖ ਤੋਂ ਹੁੰਦੇ ਸੀ, ਅਤੇ ਅੱਜ ਪੰਜਾਬੀ ਸਿਆਣੇ ਕਹਿੰਦੇ ਆ ਵੀ ਜੇ ਇਸ ਕੌਮ ਨੂੰ ਖਤਮ ਕਰਨਾ ਹੋਵੇ ਉਹਦੀ ਮਾਂ ਬੋਲੀ ਖਤਮ ਕਰੋ।
ਤੇ ਯਤਨ ਜਿਹੜਾ ਤੁਸੀਂ ਆਰੰਭ ਕਰ ਰਹੇ ਆ, ਮੈਂ ਸਮਝਦਾ ਇਹ ਬਹੁਤ ਇਹਨੂੰ ਮੈਂ ਪ੍ਰਸ਼ੰਸਾ ਇਹਦੀ ਤੁਹਾਡੀ ਸਾਰਿਆਂ ਦੀ ਕਰਦਾ ਕਿ ਸਮੇਂ ਮੁਤਾਬਕ ਵਧੀਆ ਚੋਣ ਚੁਣੀ ਆ। ਫਿਰ ਚੀਫ ਖਾਲਸਾ ਦੀਵਾਨ ਕਿਉਂਕਿ ਪੁਰਾਣੀ ਸੰਸਥਾ ਆ, ਇਸ ਸੰਸਥਾ ਦਾ ਵੀ ਆਪਣਾ ਐਜੂਕੇਸ਼ਨ ਦੇ ਵਿੱਚ ਇੱਕ ਬੜਾ ਵੱਡਾ ਰੋਲ ਆ, ਤੇ ਬੜੂ ਸਾਹਿਬ ਅਕੈਡਮੀ ਵਾਲੇ ਉਹਨਾਂ ਦਾ ਵੀ ਬਹੁਤ ਇੱਕ ਵੱਡਾ ਰੋਲ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਕਾਮਨਾ ਵੀ ਕਰਦਾ ਵੀ ਤੁਸੀਂ ਜਿਹੜੇ ਵਿਦੇਸ਼ਾਂ 'ਚ ਬੈਠੇ ਵੀ ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਪੰਜਾਬੀ ਨੂੰ ਪਿਆਰ ਕਰਨ ਦਾ ਤੇ ਗੁਰਬਾਣੀ ਨੂੰ ਪ੍ਰਮੋਟ ਕਰਨ ਦਾ। ਦੇਖੋ ਜਿਹੜੇ 35 ਅੱਖਰਾਂ ਦੀ ਸਰਦਾਰ ਸਰਦੂਲ ਸੋਹਣੀ ਗੱਲ ਕੀਤੀ ਆ, 2 ਅੱਖਰ ਅਸੀਂ ਅੰਗਾਂ ਤੇ ਨਹੀਂ ਅੱਗੇ ਆਲਰੇਡੀ ਛੱਡ ਚੁੱਕੇ ਹਾਂ ਵਿੱਚੋਂ, ਇਹਨਾਂ ਦੇ 35 ਅੱਖਰਾਂ ਦੇ ਵਿੱਚੋਂ ਵੀ ਅੱਖਰ ਆਪਾਂ ਅੱਜ ਸ਼ਾਰਟਕੱਟ ਕਰਦੇ ਜਾ ਰਹੇ ਹਾਂ। ਤੇ ਪੰਜਾਬੀ ਮਾਂ ਬੋਲੀ ਜਿਹੜੀ ਆ, ਇਹ ਸਾਡੀ ਗੁਰੂ ਸਾਹਿਬਾਨ ਤੋਂ ਚੱਲ ਰਹੀ ਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕਿਰਪਾ ਤੇ ਬਖਸ਼ੀ ਕਰਕੇ ਇਹਨਾਂ ਦਾ ਜੋੜ ਬਣਾਇਆ, ਤੇ ਮੈਨੂੰ ਖੁਸ਼ੀ ਆ ਕਿ ਅੱਜ ਪੰਜਾਬ ਦੇ ਵਿੱਚ ਫਿਰ ਤੁਸੀਂ ਉਹ ਲਲਕਾਰ ਦੇ ਰਹੇ ਜਿਹੜੀ ਸ਼ਾਇਦ ਅਸੀਂ ਵੇਸਲੇ ਹੋ ਗਏ ਸੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਮੇਂ ਸਮੇਂ ਮੁਤਾਬਕ ਅਸੀਂ ਵੀ ਆਪਣੇ ਸਾਰੇ ਪ੍ਰੀਖਿਆਵਾਂ ਇੱਥੇ ਲੈਂਦੇ ਹਾਂ। ਇਹ ਗੱਲ ਬਿਲਕੁਲ ਮੈਨੂੰ ਆ, ਇੱਕ ਤੁਹਾਡੇ ਵਕਤਾ ਜਿਹੜੇ ਗੱਲ ਕਰ ਰਹੇ ਸੀ ਕਿ ਗੁਰੂ ਸਾਹਿਬਾਨ ਤੇ ਦਸ ਨਾਂ ਲੈਣੇ ਤਰਤੀਬ ਵਾਰ, ਤੇ ਮੇਰਾ ਖਿਆਲ ਆ ਵੀ ਕਈ ਵਾਰੀ ਵੱਡੇ ਵੱਡੇ ਵੀ ਜਿਹੜੇ ਆ ਉਹ ਇਸ ਗੱਲ ਤੋਂ ਫਿਰ ਲਾਂਭੇ ਹੋ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਯਤਨਾਂ ਨੂੰ ਪੂਰ ਪਵੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਯਤਨ ਕਰਦੀ ਆ, ਤੇ ਤੁਹਾਡੇ ਵੀ ਸਹਿਯੋਗ ਦਾ ਅਸੀਂ ਥੋੜਾ ਜ਼ਰੂਰ ਫਾਇਦਾ ਲਵਾਂਗੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਬਹੁਤ ਲੰਬੇ ਅਰਸੇ ਦੇ 84 ਤੋਂ ਬਾਅਦ ਤਕਰੀਬਨ ਸਾਨੂੰ ਜਿਹੜੀਆਂ ਬਾਹਰਲੀਆਂ ਸਿੱਧੀਆਂ ਡੋਨੇਸ਼ਨਾਂ ਸੀ ਇਹਨੇ ਬੰਦ ਕਰਤੀਆਂ ਸੀ। ਮੈਂ ਤੁਹਾਨੂੰ ਇਹ ਵੀ ਯਕੀਨ ਦਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਜ ਘੇਰੇ ਦੁਆਲੇ ਬੜੇ ਪ੍ਰਸ਼ਨ ਚੱਕੇ ਜਾਂਦੇ ਆ, ਪਰ ਇਵੇਂ ਨਹੀਂ ਗਾ ਉਹ। ਕਈ ਵਾਰੀ ਅਸੀਂ ਇੱਕ ਜਿੱਦਾਂ ਮੈਂ ਸਵੇਰੇ ਉੱਠਦਾ ਨਾ ਵੀ ਮੈਂ ਕਹਿੰਦਾ ਭਾਈ ਮੈਂ ਗੁਰਸਿੱਖੀ ਦੀ ਸੇਵਾ ਕੀ ਕਰਨੀ, ਉਹ ਕਹਿੰਦਾ 2 ਸ਼੍ਰੋਮਣੀ ਕਮੇਟੀ ਨੂੰ ਗਾਲਾਂ ਕੱਢ ਦੇ, ਸ਼੍ਰੋਮਣੀ ਕਮੇਟੀ ਕੱਖ ਨਹੀਂ ਕਰਦੀ। ਇਹ ਤੁਹਾਡੀ ਆਪ ਦੀ ਸੰਸਥਾ ਆ, ਤੁਹਾਡੀ ਆਪ ਦੀ ਇਹ ਜਥੇਬੰਦੀ ਆ। ਮੇਰੇ ਵਰਗੇ ਕਈ ਵਾਰੀ ਕਮਜ਼ੋਰ ਮੈਂਬਰ ਵਿੱਚ ਆ ਸਕਦੇ ਆ, ਪਰ ਜਥੇਬੰਦੀ ਜਿਹੜੀ ਆ ਉਹ ਹਮੇਸ਼ਾ ਹੀ ਚੰਗੀ ਹੁੰਦੀ, ਤੇ ਸਿੱਖ ਕੌਮ ਦੀ 101 ਸਾਲ ਪੂਰੀ ਕਰ ਚੁੱਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਕਿਉਂਕਿ ਮੈਂ ਦੁਆਬੇ ਨਾਲ ਸੰਬੰਧਿਤ ਆ, ਤੇ ਦੁਆਬੇ ਦੇ ਵਿੱਚ ਅਚੇਚੇ ਤੌਰ ਤੇ ਮਹਾਂਪੁਰਖਾਂ ਨੇ ਸਾਡੇ ਬਹੁਤ ਐਜੂਕੇਸ਼ਨ ਦੇ ਅਦਾਰਿਆਂ ਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾਈ ਆ। ਸੋ ਆਸ ਰੱਖਦਾ ਤੁਹਾਡੇ ਜਿਹੜੇ ਯਤਨ ਹੈ ਇਹਨਾਂ ਨੂੰ ਜ਼ਰੂਰ ਪਊਗਾ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਤੁਸੀਂ ਪੰਜਾਬ ਦੀ ਧਰਤੀ ਦਾ ਦਰਦ ਵਿਦੇਸ਼ਾਂ 'ਚ ਰਹਿ ਕੇ ਤੇ ਖਾਸ ਕਰਕੇ ਗੁਰਸਿੱਖੀ ਦੀਆਂ ਪੈੜਾਂ ਨੂੰ ਟੱਚ ਕਰਨਾ, ਇਹ ਮੈਂ ਸਮਝਦਾ ਬਹੁਤ ਇੱਕ ਤੁਹਾਡਾ ਸਾਰਿਆਂ ਦਾ ਧੰਨਵਾਦ ਕੀਤਾ ਜਾਵੇ ਉਹਨਾਂ। ਜੀ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰ ਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ। ਨੱਚਦਾ ਉਸ ਮੋਰ ਦੇ ਨੇ ਅੱਖਰ, ਆ ਤੁਹਾਨੂੰ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇ ਨੇ ਅੱਖਰ। ਹੈਲੋ, ਬਹੁਤ ਬਹੁਤ ਮਿਹਰਬਾਨੀ।